Hello students, this is Nazish Randhawa, your teacher of English subject. So today we are going to start lesson number 1. This is for class plus 1 and the title of the lesson is Gender Bias. The author of this lesson is Sudha Murthy and she is a very renowned writer. Okay, so let's read out. Sudha Murthy is a well-known social worker and author. Her stories deal with lives of common people and social issues. ਬੇਟੇ ਸੁਧਾ ਮੂਰਤੀ ਹਾਲੇ ਵੀ ਅਲਾਈਵ ਨੇ, ਠੀਕ ਹੈ। ਐਂਡ ਤੁਸੀਂ ਕਈ ਵਾਰ ਉਹਨਾਂ ਦੀਆਂ ਰੀਲਸ ਦੇ ਵਿੱਚ ਜਾਂ ਟੀਵੀ ਦੇ ਉੱਪਰ ਇੰਟਰਵਿਊਜ਼ ਵੀ ਦੇਖੀਆਂ ਹੋਣਗੀਆਂ। ਉਹ ਇੱਕ ਬਹੁਤ ਫੇਮਸ ਸੋਸ਼ਲ ਵਰਕਰ ਨੇ ਐਂਡ ਰਾਈਟਰ ਨੇ। ਐਂਡ ਜਿਹੜੀਆਂ ਉਹਨਾਂ ਦੀਆਂ ਸਟੋਰੀਜ਼ ਨੇ ਉਹ ਕਾਮਨ ਲੋਕਾਂ ਦੀ ਜ਼ਿੰਦਗੀ ਦੇ ਨਾਲ ਰਿਲੇਟ ਕਰਦੀਆਂ ਨੇ, ਸੋਸ਼ਲ ਇਸ਼ੂਜ਼ ਦੇ ਉੱਪਰ ਜੋ ਸਾਡੀ ਸੁਸਾਇਟੀ ਦੇ ਇਸ਼ੂ ਨੇ ਉਹਨਾਂ ਦੇ ਨਾਲ ਰਿਲੇਟਡ ਨੇ। ਓਕੇ, ਲੈਟਸ ਸਟਾਰਟ ਦ ਲੈਸਨ। ਅਗਰ ਤੁਹਾਨੂੰ ਪੁੱਛਿਆ ਜਾਏ ਕਿ who is the writer of the lesson gender bias, your answer will be Sudha Murthy. ਬੇਟੇ let's discuss the title of this lesson. ਬੇਟਾ ਜੈਂਡਰ ਤੁਹਾਨੂੰ ਪਤਾ ਹੈ ਦੋ ਤਰ੍ਹਾਂ ਦੇ ਨੇ, ਮੇਲ ਐਂਡ ਫੀਮੇਲ, ਠੀਕ ਹੈ। ਬਾਇਸ ਦਾ ਮਤਲਬ ਹੈ ਵਿਤਕਰਾ ਕਰਨਾ, ਡਿਸਕ੍ਰਿਮੀਨੇਸ਼ਨ ਕਰਨਾ। ਸਾਡੇ ਇੰਡੀਆ ਨੂੰ ਅਗਰ ਅਸੀਂ ਇੰਡੀਆ ਦੀ ਐਗਜ਼ਾਮਪਲ ਲਈਏ ਤੇ ਸਾਡੇ ਦੇਸ਼ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਕਿ ਕਿੰਨਾ ਬॉयਜ਼ ਐਂਡ ਗਰਲਸ ਦੇ ਵਿੱਚ ਬਾਇਸ ਕੀਤਾ ਜਾਂਦਾ ਹੈ ਫਰਮ ਦ ਵੈਰੀ ਬਿਗਨਿੰਗ, ਠੀਕ ਹੈ। ਹੁਣ ਤੇ ਬਹੁਤ ਫਰਕ ਪੈ ਗਿਆ ਹੈ, ਪਰ ਪਹਿਲੇ ਜਿਹੜਾ ਸੀ ਸਮਝਿਆ ਜਾਂਦਾ ਸੀ ਕਿ ਜਿਹੜੇ ਬॉयਜ਼ ਨੇ ਇਹਨਾਂ ਨੇ ਵੰਸ਼ ਅੱਗੇ ਵਧਾਉਣਾ ਹੈ, ਗਰਲਸ ਨੇ ਤੇ ਦੂਸਰੇ ਘਰ ਚਲੇ ਜਾਣਾ। ਸੋ ਲੜਕਿਆਂ ਨੂੰ ਜ਼ਿਆਦਾ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ ਸੀ, ਉਹਨਾਂ ਨੂੰ ਐਜੂਕੇਸ਼ਨ ਦਿੱਤੀ ਜਾਂਦੀ ਸੀ ਐਂਡ ਗਰਲਸ ਦੀ ਐਜੂਕੇਸ਼ਨ ਨੂੰ ਇਗਨੋਰ ਕੀਤਾ ਜਾਂਦਾ ਸੀ। ਔਰ ਹਾਲੇ ਵੀ ਬਹੁਤ ਸਾਰੀਆਂ ਫੈਮਲੀਜ਼ ਦੇ ਵਿੱਚ ਇਸੇ ਤਰ੍ਹਾਂ ਹੀ ਚੱਲ ਰਿਹਾ ਆ। ਸਾਡੇ ਪੰਜਾਬ ਸਟੇਟ ਤੇ ਕਾਫੀ ਜ਼ਿਆਦਾ ਪ੍ਰੋਗਰੈਸਿਵ ਹੈ, ਪਰ ਕੁਝ ਇਹੋ ਜਿਹੀਆਂ ਸਟੇਟਸ ਨੇ ਜਿਹੜੀਆਂ ਹਾਲੇ ਵੀ ਉਸੇ ਸੋਚ ਦੀਆਂ ਮਾਲਕ ਨੇ ਜੋ ਪਹਿਲੇ ਸੀ। Okay, bete, let's start reading the lesson. It was long time ago. I was young and bright, bold and idealistic. ਸੁਧਾ ਮੂਰਤੀ ਜਿਹੜੇ ਆਥਰ ਨੇ ਉਹੀ ਨਰੇਟਰ ਨੇ, ਉਹੀ ਆਪਣੀ ਸਟੋਰੀ ਸੁਣਾ ਰਹੇ ਆ ਬੇਟੇ। ਉਹ ਕਹਿ ਰਹੇ ਨੇ ਬਹੁਤ ਪੁਰਾਣੇ ਸਮੇਂ ਦੀ ਗੱਲ ਹੈ, ਬਹੁਤ ਟਾਈਮ ਪਹਿਲੇ ਦੀ ਗੱਲ ਹੈ, ਜਦੋਂ ਮੈਂ ਯੰਗ ਸੀ ਔਰ ਮੈਂ ਬਹੁਤ ਬ੍ਰਾਈਟ ਸ਼ਾਰਪ ਮਾਈਂਡਡ ਸੀ, ਬੋਲਡ ਮਤਲਬ ਬਰੇਵ ਸੀ, ਐਂਡ ਆਈਡੀਅਲਿਸਟਿਕ ਦਾ ਮਤਲਬ ਤੁਸੀਂ ਦੇਖ ਸਕਦੇ ਹੋ ਹੈਵਿੰਗ ਨੋਬਲ ਆਈਡੀਆਜ਼। ਆਈਡੀਅਲਿਸਟਿਕ ਹੁੰਦਾ ਬੇਟੇ ਜਿਹੜਾ ਆਈਡੀਅਲਸ ਤੇ ਚੱਲਦਾ ਹੈ, ਜਿਹੜਾ ਆਪਣੀ ਪ੍ਰਿੰਸੀਪਲਸ ਅਸੂਲਾਂ ਦੇ ਉੱਪਰ ਚੱਲਦਾ ਹੈ, ਉਹਨੂੰ ਆਈਡੀਅਲਿਸਟਿਕ ਕਹਿੰਦੇ ਆ। ਇੱਕ ਹੁੰਦਾ ਪ੍ਰੈਕਟੀਕਲ, ਜਿਹੜਾ ਦੇਖੀਏ ਕਿ ਕਿਹੜੀ ਚੀਜ਼ ਦੇ ਵਿੱਚ ਮੇਰਾ ਫਾਇਦਾ ਹੈ ਉਹ ਕੰਮ ਕਰੇ, ਉਹਨੂੰ ਕਵਾਂਗੇ ਆਪਾਂ ਪ੍ਰੈਕਟੀਕਲ। ਤੀਸਰਾ ਹੁੰਦਾ ਇਮੋਸ਼ਨਲ, ਜਿਹੜਾ ਆਪਣੇ ਇਮੋਸ਼ਨਸ ਤੋਂ ਸੋਚਦਾ ਹੈ, ਠੀਕ ਹੈ, ਜਿਹੜਾ ਦਿਮਾਗ ਤੋਂ ਨਹੀਂ ਕੰਮ ਲੈਂਦਾ, ਦਿਲ ਤੋਂ ਕੰਮ ਲੈਂਦਾ, ਉਹ ਇਮੋਸ਼ਨਲ ਹੁੰਦਾ। I was in the final year of a master's course in computer science at the Indian Institute of Science IISC in Bangalore, then known as the Tata Institute. So ਬੇਟੇ ਕੁਐਸਚਨ ਤੁਹਾਨੂੰ ਆਏਗਾ ਕਿ ਸੁਧਾ ਮੂਰਤੀ ਕੀ ਕਰ ਰਹੇ ਸਨ, ਕਾਹਦੀ ਸਟੱਡੀ ਕਰ ਰਹੇ ਸਨ। ਬੇਟੇ ਉਹ ਮਾਸਟਰਸ ਕੋਰਸ ਕਰ ਰਹੇ ਸੀ, ਮਾਸਟਰਸ ਡਿਗਰੀ ਕਰ ਰਹੇ ਸੀ। ਕਿਹੜੇ ਸਬਜੈਕਟ ਵਿੱਚ? ਕੰਪਿਊਟਰ ਸਾਇੰਸ ਦੇ ਵਿੱਚ। ਕਿਹੜੇ ਈਅਰ ਵਿੱਚ ਸਨ? ਫਾਈਨਲ ਈਅਰ ਦੇ ਵਿੱਚ ਸਨ। ਕਿਹੜੇ ਇੰਸਟੀਚਿਊਟ ਤੋਂ ਕਰ ਰਹੇ ਸਨ? ਇੰਡੀਅਨ ਇੰਸਟੀਚਿਊਟ ਆਫ ਸਾਇੰਸ ਇਨ ਕਿੱਥੇ? ਬੈਂਗਲੌਰ। ਪਹਿਲੇ ਉਹਨੂੰ ਕੀ ਕਿਹਾ ਜਾਂਦਾ ਸੀ? ਟਾਟਾ ਇੰਸਟੀਚਿਊਟ ਕਿਹਾ ਜਾਂਦਾ ਸੀ। Life was full of fun and joy. I did not know what helplessness or injustice meant. So ਕਹਿੰਦੇ ਉਦੋਂ ਜਿਹੜੀ ਲਾਈਫ ਸੀਗੀ ਨਾ ਉਹ ਫਨ ਦੇ ਨਾਲ ਭਰੀ ਹੋਈ ਸੀ, ਖੁਸ਼ੀ ਦੇ ਨਾਲ ਭਰੀ ਹੋਈ ਸੀ। ਉਦੋਂ ਮੈਨੂੰ ਇਹ ਨਹੀਂ ਸੀ ਪਤਾ ਕਿ ਹੈਲਪਲੈਸਨੈਸ ਕਹਿੰਦੇ ਕਿਹਨੂੰ ਆ। ਹੈਲਪਲੈਸਨੈਸ ਹੁੰਦਾ ਬੇਟੇ ਮਜਬੂਰੀ, ਜਦੋਂ ਤੁਸੀਂ ਫੀਲ ਕਰੋ ਕਿ ਇਹੋ ਜਿਹੀ ਸਿਚੁਏਸ਼ਨ ਪੈਦਾ ਹੋ ਗਈ ਹੈ ਕਿ ਤੁਸੀਂ ਕੁਝ ਵੀ ਨਹੀਂ ਕਰ ਸਕਦੇ, then you feel helpless. Okay, ਦੂਸਰਾ ਵਰਡ ਆਇਆ ਬੇਟੇ ਇਨਜਸਟਿਸ। ਇਨਜਸਟਿਸ ਮਤਲਬ ਅਨਿਆਏ, ਕਿਸੇ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਧੱਕਾ ਹੋ ਰਿਹਾ ਹੈ, ਅਨਿਆਏ ਹੋ ਰਿਹਾ ਹੈ, ਉਹਨੂੰ ਬੋਲਦੇ ਆ ਇਨਜਸਟਿਸ। I hope this is clear ਬੇਟੇ। Was probably the April of 1974. Probably ਹੁੰਦਾ ਬੇਟੇ ਸ਼ਾਇਦ। ਸ਼ਾਇਦ ਕਹਿੰਦੇ April ਦਾ ਮੰਥ ਸੀਗਾ 1974 ਵਿੱਚ।
Bangalore was getting warm and gullmohurs were blooming at the IISC campus. ਸੋ ਬੰਗਲੌਰ ਜਿਹੜਾ ਸੀ ਉਹਦੇ ਵਿੱਚ ਗਰਮੀ ਦਾ ਮੌਸਮ ਸੀ ਤੇ ਗੁਲਮੋਹਰਸ ਵਿੱਚ ਫਲਾਵਰਸ ਹੁੰਦੇ ਠੀਕ ਹੈ ਔਰ ਆਈਆਈਐਸਸੀ ਕੈਂਪਸ ਦੇ ਵਿੱਚ ਗੁਲਮੋਹਰਸ ਫਲਾਵਰਸ ਖਿੜੇ ਹੋਏ ਸਨ I was the only girl in my postgraduate department and was staying at the ladies hostel. So ਅਗਰ ਆਪਾਂ ਦੇਖੀਏ ਕੰਪਿਊਟਰ ਸਾਇੰਸ ਦੇ ਮਾਸਟਰਸ ਦੇ ਕੋਰਸ ਵਿੱਚ ਮੈਂ ਇਕਲੌਤੀ ਲੜਕੀ ਸੀ ਔਰ ਮੈਂ ਲੇਡੀਜ਼ ਹੌਸਟਲ ਵਿੱਚ ਰਹਿ ਰਹੀ ਸੀ ਔਰ ਇਸ ਤੋਂ ਇਲਾਵਾ ਬਾਕੀ ਸਾਰੇ ਇਹਦੀ ਕਲਾਸ ਦੇ ਵਿੱਚ ਬॉयਜ਼ ਹੀ ਸਨ other girls were pursuing research in different departments of science ਜਿਹੜੀਆਂ ਬਾਕੀ ਗਰਲਸ ਸਨ ਉਹ ਕੀ ਕਰ ਰਹੀਆਂ ਸਨ ਰਿਸਰਚ ਕਰ ਰਹੀਆਂ ਸਨ ਪਰ ਇਹਨੇ ਕੰਪਿਊਟਰ ਸਾਇੰਸ ਸਬਜੈਕਟ ਲਿਆ ਸੀ ਬੇਟੇ ਠੀਕ ਹੈ ਸੋ ਉਹ ਬਾਕੀ ਡਿਪਾਰਟਮੈਂਟਸ ਦੀਆਂ ਜਿਹੜੀਆਂ ਗਰਲਸ ਸਨ ਉਹ ਰਿਸਰਚ ਦੇ ਵਿੱਚ ਇਨਵੋਲਵ ਸਨ I was looking forward to going abroad to complete a doctorate in computer science. ਸੋ ਬੇਟੇ ਫਿਊਚਰ ਪਲਾਨਸ ਅਗਰ ਸੁਧਾ ਮੂਰਤੀ ਦੀ ਗੱਲ ਕਰੀਏ ਤੇ ਫਿਊਚਰ ਪਲਾਨਸ ਇਹ ਸਨ ਕਿ ਉਹ ਫੋਰਨ ਚਲੇ ਜਾਣਗੇ ਔਰ ਉੱਥੇ ਜਾ ਕੇ ਉਹ ਕੰਪਿਊਟਰ ਸਾਇੰਸ ਦੇ ਵਿੱਚ PhD ਡਾਕਟਰੇਟ ਹੁੰਦੀ PhD ਦੀ ਡਿਗਰੀ ਠੀਕ ਹੈ ਡਾਕਟਰ ਆਫ ਫਿਲਾਸਫੀ ਉਹ ਕੰਪਲੀਟ ਕਰਨਗੇ I had been offered scholarship from universities in the US. ਸੋ ਕਹਿੰਦੇ ਮੈਨੂੰ US ਦੀਆਂ ਯੂਨੀਵਰਸਿਟੀਜ਼ ਵਿੱਚੋਂ ਵਜੀਫਾ scholarship already offer ਕੀਤੀ ਜਾ ਚੁੱਕੀ ਸੀ I had not thought of taking up a job in India. ਸੋ ਮੈਂ ਸੋਚਿਆ ਵੀ ਨਹੀਂ ਸੀ ਕਿ ਮੈਂ ਇੰਡੀਆ ਦੇ ਵਿੱਚ ਕੋਈ ਜੌਬ ਕਰਾਂਗੀ One day, while on the way to my hostel from our lecture hall complex, I saw an advertisement on the notice board. ਪਰ ਦੇਖੋ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ ਕਹਿੰਦੇ ਪਲਾਨ ਸੀ ਫੋਰਨ ਜਾ ਕੇ PhD ਕਰਨ ਦਾ ਪਰ ਹੋਇਆ ਕੀ ਇੱਕ ਦਿਨ ਕਹਿੰਦੇ ਮੈਂ ਆਪਣੇ ਹੌਸਟਲ ਵਾਪਸ ਆ ਰਹੀ ਸੀ ਆਪਣੇ ਲੈਕਚਰ ਹਾਲ ਤੋਂ ਔਰ ਮੈਂ ਕੀ ਦੇਖਦੀ ਹਾਂ ਕਿ ਨੋਟਿਸ ਬੋਰਡ ਦੇ ਉੱਪਰ ਇੱਕ ਐਡਵਰਟਾਈਜ਼ਮੈਂਟ ਲੱਗੀ ਹੋਈ ਹੈ It was a standard job requirement notice from the famous automobile company Telco, now Tata Motors. So मैं एक एडवर्टाइजमेंट ਤੇ ਕੀ ਦੇਖਦੀ ਹਾਂ ਕਿ ਇੱਕ ਜੌਬ ਰਿਕੁਆਇਰਮੈਂਟ ਹੈ ਜੌਬ ਵਾਸਤੇ ਇੱਕ ਨੋਟਿਸ ਲੱਗਾ ਹੋਇਆ ਹੈ ਇੱਕ ਬੜੀ ਫੇਮਸ ਆਟੋਮੋਬਾਈਲ ਹੁੰਦੇ ਬੇਟੇ ਵਹੀਕਲਸ ਜਿਹੜੇ ਕਾਰਸ ਹੋ ਗਈਆਂ ਬੱਸਸ ਟਰੱਕਸ ਆਟੋਮੋਬਾਈਲ ਉਸ ਕੰਪਨੀ ਦਾ ਨਾਮ ਸੀ ਟੈਲਕੋ ਜਿਹਨੂੰ ਹੁਣ ਆਪਾਂ ਟਾਟਾ ਮੋਟਰਸ ਦੇ ਨਾਮ ਤੋਂ ਜਾਣਦੇ It stated that company required young, bright engineers, hardworking with an excellent academic background, etc. So, job requirements ਉਹਨਾਂ ਨੇ ਕਿਹਾ ਸੀ ਸਾਨੂੰ engineers ਚਾਹੀਦੇ ਆ ਜੋ ਕਿ hard working ਹੋਣ ਔਰ ਉਹਨਾਂ ਦੀ academic background ਬੜੀ excellent ਹੋਵੇ, strong ਹੋਵੇ. At the bottom was a small line, lady candidates need not apply. ਸੋ ਲਾਸਟ ਤੇ ਐਡਵਰਟਾਈਜ਼ਮੈਂਟ ਤੇ ਇੱਕ ਲਾਈਨ ਲਿਖੀ ਹੋਈ ਸੀ ਕਿ ਜਿਹੜੀਆਂ ਫੀਮੇਲ ਕੈਂਡੀਡੇਟਸ ਆ ਉਹ ਅਪਲਾਈ ਨਾ ਕਰਨ ਆਈ ਰੈਡ ਇਟ ਐਂਡ ਵਾਸ ਵੈਰੀ ਅਪਸੈਟ ਜਦੋਂ ਮੈਂ ਦੇਖਿਆ ਪੜ੍ਹਿਆ ਮੈਂ ਬੜੀ ਅਪਸੈਟ ਹੋਈ ਫॉर द फर्स्ट टाइम इन लाइफ आई वाज अप अगेंस्ट जेंडर डिस्क्रिमिनेशन ਜ਼ਿੰਦਗੀ 'ਚ ਪਹਿਲੀ ਵਾਰ ਮੈਨੂੰ ਜੈਂਡਰ ਡਿਸਕ੍ਰਿਮੀਨੇਸ਼ਨ ਦਾ ਸਾਹਮਣਾ ਕਰਨਾ ਪਿਆ what is gender discrimination gender discrimination means discrimination between male and ਫੀਮੇਲ ਕਿ ਮੇਲ ਨੂੰ ਪ੍ਰਾਇੋਰਟੀ ਦੇਣੀ ਤੇ ਫੀਮੇਲਸ ਨੂੰ ਡੀਗ੍ਰੇਡ ਕਰਨਾ ਉਹਨੂੰ ਅਸੀਂ ਕਹਾਂਗੇ ਜੈਂਡਰ ਡਿਸਕ੍ਰਿਮੀਨੇਸ਼ਨ Though I was not keen on taking up the job, I saw it as a challenge. ਭਾਵੇਂ ਮੈਂ ਜੌਬ ਨਹੀਂ ਸੀ ਕਰਨਾ ਚਾਹੁੰਦੀ ਪਰ ਫਿਰ ਵੀ ਮੈਂ ਇਹਨੂੰ ਇੱਕ ਚੈਲੰਜ ਦੀ ਤਰ੍ਹਾਂ ਲਿਆ I had done extremely well in academics, better than most of my male peers. Okay, so ਕਹਿੰਦੇ ਮੈਂ academics ਦੇ ਵਿੱਚ ਪੜ੍ਹਾਈ ਦੇ ਵਿੱਚ ਸਭ ਤੋਂ ਵਧੀਆ ਕਰਦੀ ਸੀ ਜਿਹੜੇ ਮੇਰੇ ਮੇਲ ਕਾਊਂਟਰਪਾਰਟ ਸੀ ਉਹਨਾਂ ਨਾਲੋਂ ਵੀ ਬੈਟਰ ਕਰਦੀ ਸੀ ਲਿਟਲ ਡਿਡ ਆਈ ਨੋ that in real life academic excellence is not enough to be successful ਮੈਨੂੰ ਨਹੀਂ ਸੀ ਪਤਾ ਕਿ ਅਸਲੀ ਜ਼ਿੰਦਗੀ ਦੇ ਵਿੱਚ academically excel ਕਰਨਾ ਕਾਫੀ ਨਹੀਂ ਹੈ ਆਦਮੀ ਹੋਣਾ ਜ਼ਰੂਰੀ ਹੈ ਮੈਨੂੰ ਨਹੀਂ ਸੀ ਪਤਾ after reading the notice I went fuming to my room ਜਦੋਂ ਮੈਂ ਨੋਟਿਸ ਪੜ੍ਹਿਆ ਤੇ ਮੈਂ ਬੜੀ ਗੁੱਸੇ ਦੇ ਨਾਲ ਆਪਣੇ ਰੂਮ ਦੇ ਵਿੱਚ ਚਲੀ ਗਈ I decided to inform the topmost person in telco management about the injustice the company was perpetrating. Okay, so ਜਦੋਂ ਮੈਂ ਨੋਟਿਸ ਪੜ੍ਹਿਆ ਤੇ ਮੈਂ ਸੋਚਿਆ ਕਿ ਮੈਂ ਇਹ ਚੀਜ਼ ਆਪਣੀ ਜਿਹੜੀ ਕੰਪਨੀ ਆ ਟੈਲਕੋ ਕੰਪਨੀ ਉਹਦੇ ਜਿਹੜਾ ਟੌਪ ਮੋਸਟ ਪਰਸਨ ਹੈ ਉਹਨਾਂ ਦੀ ਨੌਲੇਜ ਦੇ ਵਿੱਚ ਲੈ ਕੇ ਆਵਾਂ ਬੇਟੇ
ਸੋ ਬੇਟੇ ਇਹਦੇ ਵਿੱਚ ਇੱਕ ਵਰਡ ਆਇਆ ਹੈ ਪਰਪੀਟ੍ਰੇਟਿੰਗ ਦਾ ਮਤਲਬ ਹੁੰਦਾ ਆ ਜਿਹੜਾ ਕਿਸੇ ਕ੍ਰਾਈਮ ਵਾਸਤੇ ਰਿਸਪੌਂਸਿਬਲ ਹੋਵੇ। ਹੁਣ ਬੇਟੇ ਉਹਨੂੰ ਲੱਗਿਆ ਸੁਧਾ ਮੂਰਤੀ ਨੂੰ ਕਿ ਜਿਹੜੇ ਨੀਚੇ ਵਾਲੇ ਸਬੋਰਡੀਨੇਟਸ ਨੇ ਜਿਹੜੇ ਕੰਪਨੀ ਦੇ ਹੈਡ ਦੇ ਉਹ ਹੀ ਕੰਮ ਕਰ ਰਹੇ ਆ, ਠੀਕ ਹੈ, ਉਹ ਇਹ ਕ੍ਰਾਈਮ ਫੈਲਾ ਰਹੇ ਆ ਜੈਂਡਰ ਡਿਸਕ੍ਰਿਮੀਨੇਸ਼ਨ ਦਾ। ਸੋ ਉਹਨਾਂ ਨੇ ਸੋਚਿਆ ਕਿ ਮੈਂ ਜਿਹੜਾ ਕੰਪਨੀ ਦਾ ਹੈਡ ਆ ਉਹਦੇ ਧਿਆਨ 'ਚ ਇਹ ਗੱਲ ਲੈ ਕੇ ਆਵਾਂ। I got a postcard and started to write. मैं एक पोस्ट कार्ड खरीदिया और ਉਹਦੇ ਉੱਪਰ ਲਿਖਿਆ, but there was a problem. ਪਰ ਉੱਥੇ ਇੱਕ ਪ੍ਰੋਬਲਮ ਸੀ, ਲਿਖਣਾ ਸ਼ੁਰੂ ਕੀਤਾ ਪਰ ਪ੍ਰੋਬਲਮ ਕੀ ਸੀ? I did not know who headed telco. ਮੈਨੂੰ ਨਹੀਂ ਸੀ ਪਤਾ ਕਿ telco ਨੂੰ ਲੀਡ ਕੌਣ ਕਰ ਰਿਹਾ। I thought it must be one of the Tatas. ਸੋ ਮੈਨੂੰ ਲੱਗਿਆ ਟਾਟਾਸ ਪਿੱਛੋਂ ਕੋਈ ਇੱਕ ਹੋਏਗਾ। I knew JRD Tata was the head of the Tata Group. ਮੈਨੂੰ ਪਤਾ ਸੀ ਕਿ ਟਾਟਾ ਗਰੁੱਪ ਦੇ ਹੈਡ ਦਾ ਨਾਮ JRD Tata ਹੈ। I had seen his pictures in newspapers. मैं newspapers ਦੇ ਵਿੱਚ ਵੀ ਉਹਨਾਂ ਦੀਆਂ pictures ਦੇਖੀਆਂ ਸਨ। But brackets ਦੇਖੋ ਕੀ ਲਿਖਿਆ ਹੈ, actually Sumant Mulgaonkar was the company's chairman then. ਉਸ ਟਾਈਮ ਜਿਹੜੇ ਸੁਮੰਤ ਮੁਲਗਾਓਕਰ ਸਨ ਉਹ ਕੰਪਨੀ ਦੇ ਚੇਅਰਮੈਨ ਸੀਗੇ, ਠੀਕ ਹੈ। ਪਰ ਇਹਨਾਂ ਨੇ ਪੋਸਟ ਕਾਰਡ ਕਿਹਨੂੰ ਐਡਰੈਸ ਕਰਤਾ? JRD ਟਾਟਾ ਨੂੰ। I took the card, addressed it to JRD and started writing. ਮੈਂ ਇੱਕ ਪੋਸਟ ਕਾਰਡ ਲਿਆ, JRD ਨੂੰ ਐਡਰੈਸ ਕੀਤਾ ਤੇ ਲਿਖਣਾ ਸ਼ੁਰੂ ਕੀਤਾ। To this day, I remember clearly what I wrote. ਅੱਜ ਵੀ ਮੈਨੂੰ ਯਾਦ ਆ ਮੈਂ ਕੀ ਲਿਖਿਆ ਸੀ। The great Tatas, ਕੀ ਲਿਖਿਆ? Inverted comma start. The great Tatas have always been pioneers. Pioneers ਹੁੰਦੇ ਬੇਟੇ ਜਿਹੜੇ ਸ਼ੁਰੂ ਕਰਦੇ ਆ ਕੋਈ ਚੀਜ਼, ਜਿਵੇਂ ਆਪਾਂ ਕਹਿ ਲਈਏ ਗੁਰੂ ਨਾਨਕ ਦੇਵ ਜੀ is pioneer of Sikh religion, ਠੀਕ ਹੈ। ਸੋ ਇਹਨਾਂ ਨੇ ਲਿਖਿਆ ਕਿ ਜਿਹੜੇ ਟਾਟਾਸ ਨੇ ਉਹਨਾਂ ਨੇ ਹਮੇਸ਼ਾ ਹੀ ਲੀਡਰਸ ਦਾ ਰੋਲ ਅਦਾ ਕੀਤਾ ਹੈ। They are the people who started the basic infrastructure industries in India, such as iron and steel, chemicals, textiles, and locomotives. So, Tata's ਨੇ ਬਹੁਤ ਸਾਰੀ industries ਜਿਹੜੀਆਂ ਸ਼ੁਰੂ ਕੀਤੀਆਂ। Infrastructure ਮਤਲਬ ਜਿਹੜੀਆਂ ਬਿਲਡਿੰਗ ਬਣਾਉਣ ਵਾਲੀਆਂ, ਜਿਵੇਂ ਆਇਰਨ ਤੇ ਸਟੀਲ ਇੰਡਸਟਰੀ ਸ਼ੁਰੂ ਕੀਤੀ, ਕੈਮੀਕਲਸ ਇੰਡਸਟਰੀ ਸ਼ੁਰੂ ਕੀਤੀ, ਕੱਪੜਿਆਂ ਦੀ ਇੰਡਸਟਰੀ ਐਂਡ ਲੋਕੋਮੋਟਿਵਸ ਮਤਲਬ ਇੰਜਨਸ ਐਂਡ ਟ੍ਰੇਨਸ ਬਣਾਉਣ ਵਾਲੀ ਇੰਡਸਟਰੀ। They have cared for higher education in India since 1900 and they were responsible for the establishment of the Indian Institute of Science. ਉਹਨਾਂ ਨੇ ਹਾਇਰ ਐਜੂਕੇਸ਼ਨ ਦੀ ਬੇਟੇ +2 ਤੋਂ ਬਾਅਦ ਜਿਹੜੀ ਤੁਸੀਂ ਐਜੂਕੇਸ਼ਨ ਲੈਂਦੇ ਹੋ ਉਹਦੇ ਵਿੱਚ ਤੇ ਵੀ ਬਹੁਤ ਕੰਮ ਕੀਤਾ ਹੈ 1900 ਤੋਂ ਲੈ ਕੇ, ਐਂਡ ਉਹਨਾਂ ਨੇ IISC ਜਿਹੜਾ ਆ ਉਹ ਵੀ ਬਣਾਇਆ। Fortunately, I studied there. ਖੁਸ਼ਕਿਸਮਤੀ ਨਾਲ ਮੈਂ ਉੱਥੇ ਪੜ੍ਹ ਰਹੀ ਹਾਂ। But I am surprised how a company such as Telco is discriminating on the basis of gender. ਪਰ ਮੈਂ ਹੈਰਾਨ ਹੋਈ ਇਹ ਜਾਣ ਕੇ ਕਿ ਟੈਲਕੋ ਕੰਪਨੀ ਜਿਹੜੀ ਆ ਉਹ ਜੈਂਡਰ ਦੇ ਬੇਸਿਸ ਦੇ ਉੱਪਰ ਡਿਸਕ੍ਰਿਮੀਨੇਸ਼ਨ ਕਰ ਰਹੀ ਹੈ। I posted the letter and forgot about it. So ਉਹਨਾਂ ਨੇ ਪੋਸਟ ਕਾਰਡ ਲਿਖਿਆ ਸੁਧਾ ਮੂਰਤੀ ਨੇ ਔਰ ਉਹਦੇ ਬਾਰੇ ਭੁੱਲ ਵੀ ਗਈ। Less than 10 days later, I received a telegram stating that I had to appear for an interview at Telco's Pune office at the company's expense. ਬੇਟੇ ਨੇ ਆਪਣੇ ਮਨ ਦਾ ਗੁੱਸਾ ਸੀ ਉਹ ਕੱਢ ਲਿਆ ਇੱਕ ਪੋਸਟ ਕਾਰਡ ਲਿਖ ਕੇ, ਠੀਕ ਹੈ, ਔਰ ਉਹਨਾਂ ਨੂੰ ਭੁੱਲ ਗਿਆ, ਓਕੇ। ਪਰ 10 ਡੇਜ਼ ਬਾਅਦ ਉਹਨਾਂ ਨੂੰ ਉਹਦਾ ਆਨਸਰ ਮਿਲਿਆ ਇੱਕ ਟੈਲੀਗ੍ਰਾਮ ਦੇ ਥਰੂ, ਔਰ ਉਹਦੇ 'ਚ ਉਹਨਾਂ ਨੂੰ ਇੰਟਰਵਿਊ ਵਾਸਤੇ ਬੁਲਾਇਆ ਗਿਆ ਸੀ ਪੂਨੇ ਆਫਿਸ ਦੇ ਵਿੱਚ, ਟੈਲਕੋ ਦੇ ਪੂਨੇ ਆਫਿਸ ਦੇ ਵਿੱਚ, ਔਰ ਜਿਹੜਾ ਐਕਸਪੈਂਸਿਸ ਸੀਗੇ, ਖਰਚਾ ਜਿਹੜਾ ਸੀ ਉਹ ਸਾਰਾ ਕੰਪਨੀ ਕਰੇਗੀ। I was taken aback by the telegram. ਜਦੋਂ ਟੈਲੀਗ੍ਰਾਮ ਆਇਆ ਤੇ ਮੈਂ ਸਰਪ੍ਰਾਈਜ਼ ਹੀ ਹੋ ਗਈ। My hostel mates told me I should use the opportunity to go to Pune free of cost and buy them the famous Pune sarees for cheap. So ਮੇਰੀਆਂ ਜਿਹੜੀਆਂ hostel mates ਸਨ, hostel 'ਚ ਹਾਂਜੀ ਬੇਟੇ, I collected rupees 30 each from everyone who wanted a sari. ਸੋ ਕਹਿੰਦੇ ਕਿ ਮੈਂ ਹਰ ਇੱਕ ਲੜਕੀ ਕੋ ਜਿਹਨੂੰ ਸਾੜੀ ਚਾਹੀਦੀ ਸੀ ਉਹਦੇ ਕੋਲ 30 ਰੁਪੀਜ਼ ਕਲੈਕਟ ਕਰ ਲਏ। ਬੇਟੇ ਕੁਐਸਚਨ ਆਏਗਾ ਕਿ ਹਾਊ ਮਚ ਮਨੀ ਡਿਡ ਸ਼ੀ ਕਲੈਕਟ, ਓਕੇ, ਸੋ ਯੂ ਵਿਲ ਰਾਈਟ the answer ₹30. When I look back, I feel like laughing at the reason for my going, but back then they seemed good enough to make the trip. ਸੋ ਕਹਿੰਦੇ ਅੱਜ ਜਦੋਂ ਮੈਂ ਦੇਖਦੀ ਹਾਂ ਨਾ ਪਿੱਛੇ ਮੁੜ ਕੇ ਤੇ ਮੈਨੂੰ ਹਾਸਾ ਆਉਂਦਾ ਹੈ ਕਿ ਮੈਂ ਕਿਸ ਰੀਜ਼ਨ ਕਰਕੇ ਪੁਣੇ ਗਈ ਸੀ, ਪਰ ਹੁਣ ਮੈਨੂੰ ਲੱਗਦਾ ਹੈ ਕਿ ਉਸ ਸਮੇਂ ਉਹ ਜਿਹੜਾ ਰੀਜ਼ਨ ਸੀਗਾ ਉਹ ਜਸਟੀਫਾਈਡ ਸੀਗਾ ਟ੍ਰਿਪ ਲੈਣ ਵਾਸਤੇ, ਕਿ ਤੁਸੀਂ ਕਿਸੇ ਹੋਰ ਦੇ ਖਰਚੇ ਤੇ ਕੰਪਨੀ ਦੇ ਖਰਚੇ ਤੇ ਤੁਸੀਂ ਜਾ ਰਹੇ ਹੋ, ਠੀਕ ਹੈ, ਪੁਣੇ ਵੀ ਘੁੰਮ ਕੇ ਆਓਗੇ, ਤੁਸੀਂ ਸਾਰੀਜ਼ ਖਰੀਦ ਕੇ ਆਓਗੇ, ਸ਼ਾਪਿੰਗ ਵੀ ਕਰਕੇ ਆਓਗੇ। ਸੋ ਐਟ ਦੈਟ ਟਾਈਮ ਇਟ ਵਾਜ਼ ਗੁੱਡ ਇਨਫ ਰੀਜ਼ਨ ਟੂ ਮੇਕ ਦ ਟ੍ਰਿਪ।
It was my first visit to Pune and I immediately fall in love with the city. Fell in love. Okay, so ਮੈਂ first time ਪੁਣੇ ਜਾ ਰਹੀ ਸੀ ਔਰ ਜਦੋਂ ਮੈਂ ਸਿਟੀ ਦੇ ਵਿੱਚ ਗਈ ਤੇ ਮੈਨੂੰ ਉਸੇ ਟਾਈਮ ਉਸ ਸਿਟੀ ਨਾਲ ਪਿਆਰ ਹੋ ਗਿਆ। To this day, it remains dear to me. ਅੱਜ ਵੀ ਉਹ ਸ਼ਹਿਰ ਮੈਨੂੰ ਬਹੁਤ ਪਿਆਰਾ ਹੈ। I feel as much at home in Pune as I do in Hubli, my hometown. ਹੁਣ ਵੀ ਮੈਨੂੰ ਇੰਨਾ ਹੀ ਪਿਆਰਾ ਲੱਗਦਾ ਹੈ ਪੁਣੇ ਜਿੰਨਾ ਮੈਨੂੰ ਆਪਣਾ hometown ਹੁਬਲੀ ਚੰਗਾ ਲੱਗਦਾ ਹੈ। The place changed my life in so many ways. ਉਸ ਜਗ੍ਹਾ ਨੇ ਮੇਰੀ ਜ਼ਿੰਦਗੀ ਨੂੰ ਬਹੁਤ ਸਾਰੇ ਤਰੀਕਿਆਂ ਨਾਲ ਬਦਲ ਦਿੱਤਾ। As directed, I went to Telco's Pimri office for the interview. There were 6 people on the panel, and I realized then that this was a serious business. ਸੋ ਮੈਨੂੰ ਜਿਸ ਤਰ੍ਹਾਂ ਕਿਹਾ ਗਿਆ ਸੀ ਕਿ ਤੁਸੀਂ ਟੈਲਕੋ ਦਾ ਜਿਹੜਾ ਪਿੰਪਰੀ ਆਫਿਸ ਹੈ ਉੱਥੇ ਜਾਣਾ ਹੈ, ਉੱਥੇ ਤੁਹਾਡੀ ਇੰਟਰਵਿਊ ਹੋਏਗੀ। ਜਦ ਮੈਂ ਉੱਥੇ ਪਹੁੰਚੀ ਮੈਂ ਦੇਖਿਆ ਕਿ 6 ਪੀਪਲ ਜਿਹੜੇ ਸੀ ਉਹ ਪੈਨਲ ਦੇ ਵਿੱਚ ਬੈਠੇ ਹੋਏ ਸੀ ਐਂਡ ਉਦੋਂ ਮੈਨੂੰ ਰਿਅਲਾਈਜ਼ ਹੋਇਆ ਕਿ ਦਿਸ ਇਜ਼ ਸਮਥਿੰਗ ਵੈਰੀ ਸੀਰੀਅਸ ਔਰ ਮੈਂ ਇਹਨੂੰ ਇੰਨਾ ਲਾਈਟਲੀ ਲੈ ਰਹੀ ਸੀ। This is the girl who wrote to JRD. I heard somebody whisper as soon as I entered the room. ਸੋ ਕਹਿੰਦੇ ਕਿ ਮੈਨੂੰ ਕਿਸੇ ਦੇ ਜਦੋਂ ਮੈਂ ਰੂਮ ਦੇ ਵਿੱਚ ਐਂਟਰ ਕੀਤੀ ਤੇ ਮੈਨੂੰ ਕਿਸੇ ਦੇ ਵਿਸਪਰ ਕਰਨ ਦੀ ਆਵਾਜ਼ ਆਈ, ਫੁਸਫੁਸਾਉਣ ਦੀ ਆਵਾਜ਼ ਆਈ ਕਿ ਇਹੀ ਲੜਕੀ ਆ ਜਿਹਨੇ JRD ਨੂੰ ਲੈਟਰ ਲਿਖੀ ਸੀ, ਪੋਸਟ ਕਾਰਡ ਲਿਖਿਆ ਸੀ। But then I knew for sure that I would not get the job. ਜਦੋਂ ਮੈਂ ਸੁਣਿਆ ਮੈਨੂੰ ਪਤਾ ਲੱਗ ਗਿਆ ਸੀ ਇਹ ਜੌਬ ਤੇ ਮੇਰੇ ਹੱਥੋਂ ਗਈ। Their realization abolished all fear from my mind. ਜਦੋਂ ਮੈਨੂੰ ਪਤਾ ਲੱਗਿਆ ਮੈਨੂੰ ਜੌਬ ਮਿਲਣੀ ਨਹੀਂ ਹੈ ਤੇ ਜੋ ਡਰ ਲੱਗ ਰਿਹਾ ਸੀ ਉਹ ਵੀ ਮੇਰਾ ਖਤਮ ਹੋ ਗਿਆ। So I was rather cool while the interview was being conducted. So ਜਦੋਂ ਇੰਟਰਵਿਊ ਚੱਲ ਰਹੀ ਸੀ ਮੈਂ ਬੜਾ cool ਹੋ ਕੇ ਆਨਸਰ ਦੇ ਰਹੀ ਸੀ। Even before the interview started, I reckoned the panel was biased. ਹਾਲੇ ਇੰਟਰਵਿਊ ਸ਼ੁਰੂ ਵੀ ਨਹੀਂ ਸੀ ਹੋਈ ਤੇ ਮੈਨੂੰ ਇਹ ਪਤਾ ਲੱਗ ਗਿਆ ਸੀ। Reckon means calculated. ਮੈਂ calculate ਕਰ ਲਿਆ ਸੀ ਕਿ ਜਿਹੜਾ ਪੈਨਲ ਹੈ ਨਾ ਇਹ discriminate ਕਰੇਗਾ, ਇਹ biased ਹੋਏਗਾ, ਠੀਕ ਹੈ। So I told them rather impolitely, I hope this is only a technical interview. So ਮੈਂ ਕਹਿੰਦੇ rather impolitely means ਅੱਛੇ ਤਰੀਕੇ ਨਾਲ ਨਹੀਂ, ਠੀਕ ਹੈ। rather ਮਤਲਬ ਮੈਂ ਉਹਨਾਂ ਨਾਲ ਰੂਡਲੀ ਇਹ ਗੱਲ ਕਹੀ ਕਿ ਮੈਂ ਉਮੀਦ ਕਰਦੀ ਹਾਂ ਕਿ ਇਹ ਸਿਰਫ ਟੈਕਨੀਕਲ ਇੰਟਰਵਿਊ ਹੋਏਗਾ, ਕੋਈ ਪਰਸਨਲ ਗ੍ਰਜਸ ਕੱਢਣ ਵਾਸਤੇ ਇੰਟਰਵਿਊ ਨਹੀਂ ਹੋ ਰਿਹਾ। Okay. They were taken aback by my rudeness. But taken aback means surprised. ਉਹ ਮੈਨੂੰ ਮੇਰੀ rudeness ਨੂੰ ਦੇਖ ਕੇ ਉਹ ਹੈਰਾਨ ਹੋ ਗਏ। And even today I am ashamed about my attitude. ਅੱਜ ਵੀ ਮੈਨੂੰ ਜੋ ਮੈਂ ਕੀਤਾ ਉਹਦੇ ਲਈ ਮੈਂ ਸ਼ਰਮਿੰਦਾ ਹਾਂ। The panel asked me technical question and I answered all of them. ਉਹਨਾਂ ਨੇ ਮੈਨੂੰ technical question ਪੁੱਛੇ ਔਰ ਮੈਂ ਉਹਨਾਂ ਸਾਰੇ questions ਦਾ answer ਦੇ ਦਿੱਤਾ। Then an elderly gentleman with an affectionate voice told me, do you know why we said lady candidates need not apply? So ਇੱਕ ਬਜ਼ੁਰਗ elderly ਮਤਲਬ ਵੱਡੀ ਉਮਰ ਦੇ gentleman ਨੇ ਮੈਨੂੰ ਬੜੇ ਪਿਆਰ ਦੀ ਆਵਾਜ਼ ਦੇ ਵਿੱਚ ਕਿਹਾ ਕਿ ਤੁਹਾਨੂੰ ਪਤਾ ਹੈ ਅਸੀਂ ਕਿਉਂ ਇਹ ਲਿਖਿਆ ਸੀ ਕਿ lady candidates apply ਨਾ ਕਰਨ? The reason is that we have never employed any lady candidates on the shop floor. ਰੀਜ਼ਨ ਇਹ ਸੀ ਕਿ ਅੱਜ ਤੱਕ ਅਸੀਂ ਕਿਸੇ ਵੀ ਲੇਡੀ EMPLOYEE ਨੂੰ ਸ਼ੌਪ ਫਲੋਰ ਦਾ ਕੰਮ ਕਰਨ ਵਾਸਤੇ ਹਾਇਰ ਨਹੀਂ ਕੀਤਾ। ਬੇਟੇ ਸ਼ੌਪ ਫਲੋਰ ਦਾ ਮਤਲਬ ਦੇਖੋ ਏਰੀਆ ਵੇਅਰ ਪ੍ਰੋਡਕਟਸ ਆਰ ਮੇਡ ਇਨ ਦਾ ਫੈਕਟਰੀ, ਉਹ ਏਰੀਆ ਜਿੱਥੇ ਪ੍ਰੋਡਕਟਸ ਬਣਾਏ ਜਾਂਦੇ ਆ, ਜਿੱਥੇ ਪ੍ਰੋਡਕਸ਼ਨ ਦਾ ਕੰਮ ਹੁੰਦਾ ਹੈ, ਠੀਕ ਹੈ। ਇਹ ਕੰਮ ਮੇਲ ਮੈਂਬਰਸ ਦਾ ਸਮਝਿਆ ਜਾਂਦਾ ਹੈ, ਠੀਕ ਹੈ। ਸੋ ਉਹਦੇ ਵਾਸਤੇ ਅਸੀਂ ਕਦੀ ਵੀ ਜਿਹੜਾ ਆ ਫੀਮੇਲਸ ਨੂੰ EMPLOYEE ਨਹੀਂ ਕੀਤਾ, ਉਹਨਾਂ ਦਾ ਕੰਮ ਹੈ ਰਿਸਰਚ ਕਰਨਾ, ਉੱਥੇ ਉਹਨਾਂ ਨੂੰ ਅਸੀਂ ਹਾਇਰ ਕਰਦੇ ਹਾਂ, ਠੀਕ ਹੈ। ਇਸ ਕਰਕੇ ਅਸੀਂ ਉਸ ਜਿਹੜੀ ਐਡਵਰਟੀਜ਼ਮੈਂਟ ਵਿੱਚ ਲਿਖਿਆ ਸੀ ਕਿ lady candidates need not apply. This is not a co-ed college. This is a factory. When it comes to academic, you are a first ranker throughout. We appreciate that, but people like you should work in research laboratories. So ਉਹਨਾਂ ਨੇ ਕਿਹਾ ਕਿ ਇਹ ਕੋਈ ਕਾਲਜ ਨਹੀਂ ਆ, ਇੱਕ ਫੈਕਟਰੀ ਹੈ। ਅਗਰ ਐਕੈਡੈਮਿਕ ਦੀ ਗੱਲ ਕਰੀਏ ਤੇ ਇਹਦੇ 'ਚ ਕੋਈ ਡਾਊਟ ਨਹੀਂ ਹੈ ਕਿ ਤੁਸੀਂ ਫਰਸਟ ਰੈਂਕ ਤੇ ਆ ਰਹੇ ਹੋ, ਅਸੀਂ ਇਸ ਚੀਜ਼ ਨੂੰ ਅਪਰੀਸ਼ੀਏਟ ਕਰਦੇ ਹਾਂ, ਪਰ ਤੁਹਾਡੇ ਵਰਗੇ ਲੋਕਾਂ ਨੂੰ ਰਿਸਰਚ ਕਰਨੀ ਚਾਹੀਦੀ ਹੈ ਲੇਡੀਜ਼ ਨੂੰ ਕਿ ਉਹ ਸ਼ੌਪ ਫਲੋਰ ਵਾਲਾ ਕੰਮ ਨਹੀਂ ਕਰ ਸਕਦੀਆਂ। I was a young girl from a small town, Hubli. My world had been a limited place. I did not know the ways of large corporate houses and their difficulties. So I answered, but you must start somewhere, otherwise no woman will ever be able to work in your factories. ਕਹਿੰਦੇ ਮੈਂ ਇੱਕ ਛੋਟੇ ਸ਼ਹਿਰ ਦੀ ਲੜਕੀ ਸੀ ਔਰ ਮੈਨੂੰ ਬਹੁਤਾ ਕਾਰਪੋਰੇਟ ਹਾਊਸਸ ਬਾਰੇ ਪਤਾ ਵੀ ਨਹੀਂ ਸੀ, ਤਾਂ ਮੈਂ ਭੋਲੇਪਨ ਵਿੱਚ ਕਹਿਤਾ
ਕਿਤੋਂ ਤਾਂ ਸ਼ੁਰੂਆਤ ਕਰਨੀ ਪਏਗੀ, ਅਦਰਵਾਈਜ਼ ਜਿਹੜੀਆਂ ਲੇਡੀਜ਼ ਨੇ ਉਹ ਤੁਹਾਡੀਆਂ ਫੈਕਟਰੀਜ਼ 'ਚ ਕਦੇ ਵੀ ਨਹੀਂ ਕੰਮ ਕਰ ਪਾਉਣਗੀਆਂ। ਸੋ ਮੈਂ ਕਹਿੰਦੀ ਇਹ ਗੱਲ ਕਹਿ। Finally, after a long interview, I was told I had been successful. ਸੋ ਇੱਕ ਲੰਬੀ ਇੰਟਰਵਿਊ ਚੱਲੀ ਔਰ ਮੈਨੂੰ ਦੱਸਿਆ ਗਿਆ ਕਿ ਮੈਂ ਇੰਟਰਵਿਊ ਕਲੀਅਰ ਕਰ ਲਈ ਹੈ। ਸੋ ਦਿਸ ਵਾਜ਼ that the future had in store for me. ਸੋ ਫਿਊਚਰ ਵਿੱਚ ਮੇਰੇ ਵਾਸਤੇ ਇਹ ਲਿਖਿਆ ਹੋਇਆ ਸੀ, rather than going abroad and doing my PhD there, I was supposed to work in Pune. Okay, this was what the future had in store for me. Never had I thought I would take up a job in Pune. मैं कभी नहीं से सोचा मैं पुणे जॉब करूंगी. I met a shy young man from Karnataka there. We became good friends and got married. ਇੱਥੇ मैं एक लड़के ਨੂੰ मिली. Shy मतलब introvert, चुपचाप रहने वाला ਕਰਨਾਟਕਾ ਦਾ ਲੜਕਾ ਉਹਨੂੰ ਮਿਲੀ, ਅੱਛੇ ਦੋਸਤ ਬਣੇ ਔਰ ਸਾਡੀ ਮੈਰਿਜ ਹੋ ਗਈ। It was only after joining Telco that I realized who JRD was. ਟੈਲਕੋ ਜੁਆਇਨ ਕਰਨ ਤੋਂ ਬਾਅਦ ਮੈਨੂੰ ਇਹ ਪਤਾ ਲੱਗਿਆ ਕਿ ਜੀਆਰਡੀ ਕੌਣ ਨੇ। ਦ ਅਨਕਰਾਊਨਡ ਕਿੰਗ ਆਫ ਦ ਇੰਡੀਅਨ ਇੰਡਸਟਰੀ। ਉਹ ਇੰਡੀਅਨ ਇੰਡਸਟਰੀ ਦੇ ਕਿੰਗ ਨੇ ਜਿਨ੍ਹਾਂ ਦੀ ਹਾਲੇ ਕਰਾਊਨਿੰਗ ਸੈਰੇਮਨੀ ਨਹੀਂ ਹੋਈ। ਮਤਲਬ ਉਹਨਾਂ ਨੂੰ ਹਾਲੇ ਸਿਰਫ ਤਾਜ ਨਹੀਂ ਮਿਲਿਆ, ਪਰ ਉਹ ਕਿੰਗ ਨੇ ਇੰਡੀਅਨ ਇੰਡਸਟਰੀ ਦੇ। And now I was scared, ਹੁਣ ਮੈਂ ਡਰ ਗਈ। But I did not get to meet him till I was transferred to Bombay. ਪੁਣੇ ਮੈਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਨਹੀਂ ਮਿਲਿਆ। ਮੈਂ ਉਦੋਂ ਉਹਨਾਂ ਨੂੰ ਮਿਲੀ ਜਦੋਂ ਮੈਂ ਬੰਬੇ ਟ੍ਰਾਂਸਫਰ ਹੋਈ ਮੇਰੀ। One day I had to show some reports to Mr. Mulgaonkar, our chairman, who we all knew as SM. ਸੋ ਕਹਿੰਦੇ ਕਿ ਇੱਕ ਦਿਨ ਮੈਂ ਕੁਝ ਰਿਪੋਰਟਸ ਮਿਸਟਰ ਮੁਲਗਾਓਕਰ ਜਿਹੜੇ ਸਾਡੇ ਚੇਅਰਮੈਨ ਸਨ ਉਹਨਾਂ ਨੂੰ ਦਿਖਾਉਣੀਆਂ ਸਨ। ਉਹਨਾਂ ਨੂੰ ਅਸੀਂ ਮਿਸਟਰ ਮੁਲਗਾਓਕਰ ਨੂੰ ਅਸੀਂ SM ਕਹਿ ਕੇ ਬੁਲਾਉਂਦੇ ਸੀ। I was in his office on the first floor of Bombay House when suddenly JRD walked in. ਸੋ ਕਹਿੰਦੇ ਕਿ ਮੈਂ ਜਿਹੜੇ ਮੁਲਗਾਓਕਰ ਸਨ ਉਹਨਾਂ ਦੇ ਆਫਿਸ ਦੇ ਵਿੱਚ ਸੀ ਬੰਬੇ ਦੇ ਵਿੱਚ ਫਰਸਟ ਫਲੋਰ ਦੇ ਉੱਪਰ ਜਦੋਂ JRD ਅਚਾਨਕ ਅੰਦਰ ਆਏ। That was the first time I saw Apro GRD. Apro means R in Gujarati. So ਪਹਿਲੀ ਵਾਰ ਮੈਂ GRD ਨੂੰ ਦੇਖ ਰਹੀ ਸੀ ਔਰ ਉਹਨਾਂ ਨੂੰ ਐਪਰੋ GRD ਕਹਿ ਕੇ ਬੁਲਾਇਆ ਜਾਂਦਾ ਸੀ। ਐਪਰੋ ਦਾ ਮਤਲਬ ਹੁੰਦਾ ਆ ਸਾਡਾ ਗੁਜਰਾਤੀ ਦੇ ਵਿੱਚ। This was the affectionate term by which people at Bombay House called him. ਇਸ ਟਰਮ ਦੇ ਨਾਲ ਐਪਰੋ GRD ਟਰਮ ਦੇ ਨਾਲ ਲੋਕ ਉਹਨਾਂ ਨੂੰ ਪਿਆਰ ਨਾਲ ਬੁਲਾਉਂਦੇ ਸਨ ਬੰਬੇ ਹਾਊਸ ਦੇ ਵਿੱਚ। I was feeling very nervous remembering my postcard episode. ਮੈਂ ਬੜਾ ਨਰਵਸ ਫੀਲ ਕਰ ਰਹੀ ਸੀ ਜਦੋਂ ਮੈਂ ਸੋਚ ਰਹੀ ਸੀ ਕਿ ਮੈਂ ਪੋਸਟਕਾਰਡ ਲਿਖਤਾ ਬਚਪਨ ਦੇ ਵਿੱਚ। ਇਸ ਤਰ੍ਹਾਂ ਉਹ ਸਾਰੀਆਂ ਚੀਜ਼ਾਂ ਸੋਚ ਕੇ ਮੈਂ ਬੜੀ ਨਰਵਸ ਹੋ ਰਹੀ ਸੀ। SM introduced me nicely. Jay, that's what his close associates call him. This young woman is an engineer and that too a postgraduate. So ਉਹਨਾਂ ਨੇ ਮੈਨੂੰ ਬੜੀ ਪਿਆਰ ਨਾਲ ਇੰਟਰੋਡਿਊਸ ਕਰਾਇਆ SM ਨੇ। ਉਹਨਾਂ ਨੇ ਕਿਹਾ ਜੇ ਇਹ ਉਹੀ ਲੜਕੀ ਇਹ ਲੜਕੀ ਜਿਹੜੀ ਹੈ ਇੱਕ ਇੰਜੀਨੀਅਰ ਹੈ ਐਂਡ ਇਹ ਪੋਸਟ ਗ੍ਰੈਜੂਏਸ਼ਨ ਇਹਨੇ ਕੀਤੀ ਹੋਈ ਹੈ। ਸ਼ੀ ਇਜ਼ ਦ ਫਰਸਟ ਵੂਮਨ ਟੂ ਵਰਕ ਔਨ ਦ ਚੈਲਕੋ ਸ਼ਾਪ ਫਲੋਰ। ਇਹ ਪਹਿਲੀ ਲੜਕੀ ਹੈ ਜਿਹੜੀ ਚੈਲਕੋ ਦੇ ਸ਼ਾਪ ਫਲੋਰ ਤੇ ਕੰਮ ਕਰ ਰਹੀ ਹੈ। JRD looked at me. JRD ਨੇ ਮੇਰੇ ਵੱਲ ਦੇਖਿਆ। I was praying he should not ask me any question about my interview or the postcard that preceded it. Preceded ਮਤਲਬ ਉਸ ਤੋਂ ਪਹਿਲੇ। ਸੋ ਮੈਂ ਇਹ ਬਸ ਪ੍ਰੇ ਕਰ ਰਹੀ ਸੀ ਕਿ ਉਹ ਮੈਨੂੰ ਇੰਟਰਵਿਊ ਵਿੱਚ ਜੋ ਮੈਂ ਰੂਡਨੈਸ ਦਿਖਾਈ ਸੀ ਉਹਦੇ ਬਾਰੇ ਕੁਝ ਨਾ ਪੁੱਛਣ ਤੇ ਜਿਹੜਾ ਮੈਂ ਪੋਸਟਕਾਰਡ ਲਿਖਿਆ ਸੀ ਇੰਨੀ ਬੇਬਾਕ ਹੋ ਕੇ ਉਹਦੇ ਬਾਰੇ ਕੁਝ ਨਾ ਪੁੱਛਣ। Close to 50% of the students in today's engineering colleges are girls. ਅੱਜ ਅਗਰ ਗੱਲ ਕਰੀਏ ਤੇ ਇੰਜੀਨੀਅਰਿੰਗ ਕਾਲਜਸ ਦੇ ਵਿੱਚ 50% ਜਿਹੜੀਆਂ ਨੇ ਸਟੂਡੈਂਟਸ ਨੇ ਉਹ ਲੜਕੀਆਂ ਨੇ ਐਂਡ ਦੇयर ਆਰ women on the shop floor in many industry segments. ਤੇ ਬਹੁਤ ਸਾਰੀਆਂ ਲੇਡੀਜ਼ ਜਿਹੜੀਆਂ ਨੇ ਉਹ ਇੰਡਸਟਰੀਜ਼ ਦੇ ਵਿੱਚ ਸ਼ਾਪ ਫਲੋਰ ਤੇ ਕੰਮ ਕਰ ਰਹੀਆਂ ਨੇ, ਪ੍ਰੋਡਕਸ਼ਨ ਯੂਨਿਟਸ 'ਚ ਕੰਮ ਕਰ ਰਹੀਆਂ। I see these changes and I think of JRD. ਜਦੋਂ ਮੈਂ ਚੇਂਜਸ ਦੇਖਦੀ ਹਾਂ ਤੇ ਮੈਂ JRD ਬਾਰੇ ਸੋਚਦੀ ਹਾਂ। If at all time stops and asks me what I want from life, I would say I wish JRD were alive today to see how the company he started has grown. ਅਗਰ ਟਾਈਮ ਰੁਕ ਜਾਵੇ ਤੇ ਮੈਨੂੰ ਪੁੱਛੇ ਕਿ ਤੂੰ ਕੀ ਚਾਹੁੰਦੀ ਹੈ
ਤਾਂ ਮੈਂ ਇਹੀ ਕਵਾਂਗੀ ਕਿ ਆਈ ਵਿਸ਼ JRD ਅੱਜ ਜਿਉਂਦੇ ਹੁੰਦੇ ਔਰ ਉਹ ਦੇਖਦੇ ਕਿ ਜਿਹੜੀ ਕੰਪਨੀ ਉਹਨਾਂ ਨੇ ਸ਼ੁਰੂ ਕੀਤੀ ਆ ਉਹ ਕਿਸ ਮੁਕਾਮ ਤੱਕ ਪਹੁੰਚ ਗਈ ਹੈ। ਹੀ would have enjoyed it wholeheartedly। ਉਹਨਾਂ ਨੇ ਇਹਨੂੰ ਬਹੁਤ ਦਿਲੋਂ ਇੰਜੋਏ ਕਰਨਾ ਸੀ ਇਸ ਚੇਂਜ ਨੂੰ। So beta, this was the lesson gender bias, and this lesson is written by Sudha Murthy, who is a very renowned writer in her field. And beta, I hope this lesson is clear to you. Keep learning, beta.